ਲਓ ਜੀ, ਮਾਲਕ ਵੀ ਵੇਖ ਲਓ ਤੇ ਉਹਦਾ ਕਬੂਤਰ ਵੀ। ਸਟੈਂਪ ਜ਼ਰਾ ਵਾਜਾ ਕਰੋ ਥੋੜ੍ਹੀ ਜਿਹੀ। ਲਓ ਜੀ, ਸਟੈਂਪ ਵੀ ਤੁਹਾਡੇ ਸਾਹਮਣੇ ਨੇ। GHPC GHPC ਵਾਜ਼ਿਆ ਨਜ਼ਰ ਆਉਣ ਡਿਆ। ਡਬਲ ਸਟੈਂਪ ਇਹ ਲੱਗੀ ਹੈ। ਡਬਲ ਹਾਂ। ਸਟੈਂਪ ਡਬਲ ਸਟੈਂਪ ਇੱਧਰ ਹੈ ਤੇ ਬਾਕੀ ਆ ਕੰਨ ਤੇ ਵੀ ਸਟੈਂਪਾਂ ਨੇ। ਇਹ ਜਨਾਬ ਜਿਹੜੀ ਰੇਸ ਹੋਈ ਉਹਦਾ ਕਬੂਤਰ ਆਇਆ ਸਾਡੇ ਕੋਲ ਇੱਥੇ। ਤੇ ਲਓ ਜੀ, ਰੇਸਰ ਕਬੂਤਰ। ਪੈਰ ਛੇ ਕੜੀ ਪੈਰ ਦੀ ਕੜੀ ਚੈੱਕ ਕਰ ਲਓ। 100 ਤੇ BELG ਹੈ ਤੇ ਨੰਬਰ ਕੁਛ ਅੱਗੇ ਲਿਖਿਆ ਹੋਣਾ 65 38। 382 ਹਾਂਜੀ 19 123 ਨੰਬਰ।